ਹਨੂੰਮਾਨਗੜ੍ਹ ਦੀ ਵਿਅਸਤ ਸੜਕਾਂ ਪਰ ਬਾਈਕ ਸਵਾਰ ਇੱਕ ਸਟੰਟਬਾਜ਼ੀ ਕਰਤੋਂ ਦਿਖਿਓ ਵੀਡੀਓ ਜੋ ਕਿ ਸੋਸ਼ਲ ਮੀਡੀਆ ਪਰ ਜਦ ਵਾਇਰਲ ਹੋ ਗਿਓ ਤੋ ਪੁਲਿਸ ਫਿਰ ਸਕਰੀ ਆਊਗੀ। ਪੁਲਿਸ ਕੇ ਸੰਗਿਆਨ ਵਿੱਚ ਜਦ ਮਾਮਲੋ ਆ ਗਿਓ ਤੋ ਯੁਵਕ ਰਹਿ ਵਿਰੁੱਧ ਮੋਟਰ ਵਹੀਕਲ ਐਕਟ ਕੇ ਤਹਿਤ ਕਾਰਵਾਈ ਕਰ। ਯੁਵਕ ਨੇ ਭਵਿਸ਼ਾ ਮੇਂ ਈ ਤਰ੍ਹਾਂ ਰੋ ਖਤਰਨਾਕ ਤਰੀਕਿਓਂ ਸਟੈਂਡ ਕਰਨ ਖਾਤਰ ਪਾਬੰਦ ਕਰੇ ਹੋਏ ਹੈ। ਹਿਦਾਇਤ ਦੇ ਦੀ ਗਈ ਹੈ ਔਰ ਹਨੂੰਮਾਨਗੜ੍ਹ ਪੁਲਿਸ ਆਈ ਕਿਹਾ ਹੈ ਕਿ ਸੋਸ਼ਲ ਮੀਡੀਆ ਸੈੱਲ ਹੈ ਜੀ ਕੋ ਪੁਲਿਸ ਰੋ ਵਹਿ ਸਕਰੀ ਹੈ, ਇਆਂ ਤਰਾਰਾ ਸਟੈਂਡ ਦੁਬਾਰਾ ਨਾ ਕਰੀਓ, ਨਹੀਂ ਤੋ ਫਿਰ ਪੁਲਿਸ ਜੀ ਕੀ ਹੈ ਆਈਂਦਾ ਕੇ ਲਈ ਸਖਤ ਕਾਰਵਾਈ ਕਰਨ ਨੂੰ ਲਾਰੇ ਕੋ ਨਹੀਂ ਹਟੇਗੀ। ਇਹ ਵਾਸਤੇ ਯੁਵਕਾਂ ਨੇ ਸਮਝ ਲੈਣਾ ਚਾਹੀਏ, ਇਹ ਤਰ੍ਹਾਂ ਖਤਰਨਾਕ ਸਟੈਂਡ ਜਿਹੜਾ ਕਰੇ ਮਾਨੇ ਇਹ ਤਰ੍ਹਾਂ ਸਟੰਟ ਜੇਕੋ ਹੈ ਕਰਨੇ ਨੂੰ ਬਾਜ ਆ ਜਾਣਾ ਚਾਹੀਏ, ਨਹੀਂ ਤੋ ਪੁਲਿਸ ਫਿਰ ਕਾਰਵਾਈ ਕਰੇਲਾ। ਕਲਮ ਨਿਊਜ਼ ਖਾਤਰ ਗੁਰਦੇਵ ਸਿੰਘ ਸੈਣੀ ਦੀ ਹਨੂੰਮਾਨਗੜ੍ਹ ਖਾਸ ਰਿਪੋਰਟ।